हाँ जी, सत श्री अकाल सारिया नू, तुहाडा स्वागत है ईसीपी ते योर पीडिया ते प्लेटफॉर्म ते। अज आपां पढ़न जा रहे हां पंजाब दी हिस्ट्री दे बारे। जे मैं हिस्ट्री दी गल करां तुहाडे दिमाग विच तीन चीज़ां, तीन भागां दी वंड आनी चाहीदी है। गल कित्थे हुंदी है? एंशियंट हिस्ट्री, मिडीवियल हिस्ट्री ते मॉडर्न हिस्ट्री दी। एंशियंट हिस्ट्री इंडस वैली सिविलाइजेशन होगी अपनी, हरप्पन सिविलाइजेशन होगी, या फिर आपां वेदास दी गल्लां करांगे इहदे विच। मिडीवियल हिस्ट्री, मिडीवियल हिस्ट्री में किन्ने सारी इनवेजनस हुई सी, किन्ने सारे रूलर आए थे अपने देश को लुट्टन वास्ते। जे आप गल करिए मुगलों की गल करा, सुल्ताना की इनवेजनस हो गई, या आप गजनी हो गया, आ सारी चीज़ा मुहम्मद गजनी, मुहम्मद गौरी, आ सारी चीज़ों की गल होगी अपनी मिडीवियल हिस्ट्री में। तो मॉडर्न हिस्ट्री जो आप इन्हे सारे अगेंस्ट लड़ पे, आप अपने देश को आजाद कर तुर पे से। जो आप गल करा इंडियन फ्रीडम स्ट्रगल की गल करा, आप मूवमेंट्स की गल करा, तो इनू सब तो इंपॉर्टेंट होगी आ चीज़ा। मैं थोड़ा टारगेट की लेके आ रही हाँ पंजाब की हिस्ट्री। पंजाब की हिस्ट्री की आप शुरू कर रहे हैं, हर हफ्ते थोड़ी एक वैब सीरीज़ आप शुरू करा, जिद मैं तुम्हें आ सारी चीज़ा टुकड़ों में समझावगी। हर चीज़ को स्टोरी के थ्रू जो चीज़ों समझोगे तो समझना बहुत सौखा हो जाएगा। स्टोरी के थ्रू आ जाता है, पिक्चर के थ्रू आ जाता है, डायग्राम को मैप को समझ समझ के आप चीज़ों को करा। छोटे होंगे करते थे ना कि रिवर किधरों निकलती है, उही चीज़ा आप दोबारा तो लैके आवेंगे। हुण जिवें आप गल करांगे हिस्ट्री में, तुहाड़ा सिलेबस जे आप टारगेट करिए, जो तुसी इंजीनियरिंग सर्विसेज पंजाब के किसी भी इंजीनियरिंग एग्जाम की तैयारी कर रहे हो, तो तुहाड़ा सिलेबस जे नैशनल इंटरनेशनल टॉपिक्स नूं देखा जाएगा, तो पॉलिटिकल हो गए, तुहाडे इनवायरमेंट, करंट, सोशल साइंस हो गया, इकनोमिक इशूज, पंजाब की हिस्ट्री, सिनेमा, स्पोर्ट्स, आ सारा कुछ आता है। तो कल्ले आपां पंजाब की गल करांगे, आपां इहनूं सारिआं नूं कवर करना। पंजाब की हिस्ट्री जो आ जाए तो फिर फिजिकल फीचर्स की सके पंजाब के, कौन कौन रूल कर रहा है पंजाब पे, सिख मूवमेंट्स की सगिया, सूफिज़म की सगा, या तुसी लगा लो किमें किमें लैंग्वेज, आर्ट्स, किनिया चीज़ा चेंज आईया ने, किहड़े मुगलों ने रूल किया है, भक्ति मूवमेंट की सी, आ सारी फ्रीडम मूवमेंट्स ऑफ पंजाब, आ सारे टॉपिक ने जरा आप इस सीरीज़ के थ्रू कवर करने वाले हैं। हुण जो मैं शुरू करांगी सब तो शुरुआती तौर पर, चल पैने आप अज के लैक्चर के थ्रू। तो पहला आप गल करांगे अपने पंजाब के बारे। तुहानू पता 1947 की वंड हुई सी, तो वंड कित्थे हो गई सी, दो भागा च वंडिया गया पंजाब। एक आ गया ईस्ट पंजाब, दूजा किधर पै गया, वैसट पंजाब। ईस्ट पंजाब जिहड़ा अज इंडिया की स्टेट है जिथे आप रहने, दैट इज़ ईस्ट पंजाब आ गया। तो वैसट पंजाब तुर गया पाकिस्तान वाले पासे, वो पाकिस्तान वाले पासे। इनू कहिंदे आ जिहड़ा ईस्ट पंजाब आ गया वो होगी स्टेट, बन गई पंजाब की। इंडिया विच आपां स्टेट्स नूं डिवाइड किया होया है, 29 स्टेट्स आ गई अपने इंडिया दी। पाकिस्तान वाले ने की किया होया, उन्हें डिवाइड करके कहिंदे ने वो तो प्रोविंस है साडा। तो प्रोविंस उन्हां दी टर्मीनोलॉजी आ जाती है, अपनी टर्मीनोलॉजी की आ जाती है, स्टेट आ जाती है। हुण अगे तुरदे आप, अज तो चलो लैक्चर शुरू करते हैं। आप अज तो 4500 साल पहलां दी गल करदे आ। कोई भी सिविलाइजेशन आती है वो सब तो पहला आप सिविलाइजेशन की गल करांगे, दैट इज़ इंडस वैली सिविलाइजेशन। सारे ने छोटे होंदे नाम सुने होगा इंडस वैली सिविलाइजेशन, इंडस रिवर तो ही बनया सेगा। हुण जो इंडस वैली सिविलाइजेशन हुई सी, उन्हां दी कुछ साइट्स सीगियां। साइट्स कहिंदे ना कि आप देखिए केड़ा केड़ा एरिया कवर हुंदा सेगा इंडस वैली सिविलाइजेशन का। हड़प्पा ते मोहनजोदारो सेगा जिहड़ा सब तो इंपॉर्टेंट ते सब तो वड्डा भाग लैंदा है इंडस वैली सिविलाइजेशन का। वह दोनों भाग कितने ने हुण? पाकिस्तान वाले पासे। लेकिन इंडिया में भी कोई स्पॉट्स हैगियां ने, ते पंजाब च केड़ी केड़ी स्पॉट्स ने, केड़ियां नेड़े पैंदियां ने, उहनूं आपां पढ़ांगे। हुण जे क्वेश्चन जदों आंदा है कि तुहाडे पंजाब च केड़ी केड़ी स्पॉट्स बनदियां ने, इहनूं तुसीं समझो। आह देखो तुहाडा हो गया हड़प्पा ते मोहनजोदारो वाला पार्ट, आह तां आ गया पंजाब दे कोल वाला आ गया हड़प्पा। मोहनजोदारो थोड़ा दूरी च आ जांदा, तुसीं लगा लो आह वाला आ गया सारा पाकिस्तान वाला वेला, पाकिस्तान वाला पार्ट आ जांदा। जे मैं गल करां कि केड़ी केड़ी साइट्स आ जांदियां ने, मेजर साइट्स केड़ियां ने इंडस वैली सिविलाइजेशन दियां, ते तुसीं याद रखना है जिवें गुजरात विच आ गया, गुजरात विच कहिंदे ने आपां लोथल कह दिंदे आ, गुजरात च की आ गया, आह देखो गुजरात आ गया लोथल। तुहाडा राजस्थान वाला पाटा पास आ जाए तो उहदे विच आ जाएगा कालीबंगन, राजस्थान च कालीबंगन आ गया। जे मैं गल करा हरियाणे वाले पासे दी, हरियाणे विच हिसार विच किहड़ा आ गया, राखीगढ़ आ गया। हुण आ तीन सैगमेंट्स है जिहड़ी सब तो जरूरी आ जांदी है, आ पंजाब दे विच तां नहीं आईआं, आ पर पंजाब दे नेड़े नेड़े भागां च आ गईआं। कित्थे कित्थे आ गईआं? गुजरात विच लोथल आ गया तुहाडा, हिसार हरियाणा दे कोल किहड़ा आ गया, राखीगढ़ आ गया तुहाडा, ते कालीबंगन कित्थे आ गया तुहाडा? राजस्थान विच। आ तीनों चीज़ां तुहानूं नोट्स बनाउण दी लोड़ नहीं हैगी, इत्थे सारा ही तुसीं पीडीएफ डाउनलोड कर लैणा, ते पीडीएफ 'च तुसीं मार्क करो। आ मैप नूं समझ समझ के तुहानूं साइट्स नूं हाईलाइट पहलां ही कीता गया। इस तों बाद आ जांदे आपां उही चीज़ है, ध्यान नाल मैप नूं देखो किहड़ी साइट सीगियां, कित्थे सिविलाइजेशन आ जांदी है, आ सारा एरिया कवर कर रही है। मैं दोबारा बोलती हाँ, पाकिस्तान वाला भाग जो सब तो ज़्यादा आ जाता है भाग अपना इंडस वैली सिविलाइजेशन का, जो कि आ जाता है मोहनजोदारो ते हड़प्पा वाला पार्ट, वो किधर मूव कर गया? पाकिस्तान च।
ਠੀਕ ਹੈ ਹੁਣ ਆ ਜਾਓ ਤੁਹਾਡੀ ਆਪਾਂ ਗੱਲ ਕਰਾਂਗੇ ਆਪਾਂ ਤਾਂ ਆਪਣੇ ਪੰਜਾਬ ਦੀ ਗੱਲ ਕਰਨੀ ਹੈ ਤੇ ਪੰਜਾਬ 'ਚ ਕੀ ਆ ਗਿਆ ਰੋਪੜ ਰੋਪੜ ਵੀ ਜਿਹੜਾ ਹੈ ਇੰਡਸ ਵੈਲੀ ਸਿਵਲਾਈਜੇਸ਼ਨ ਦਾ ਇੱਕ ਪਾਰਟ ਹੈ ਜਿਹੜਾ ਆਪਾਂ ਰਿਵਰ ਸਤਲੁਜ ਦੇ ਕੋਲ ਜੇ ਤੁਸੀਂ ਰੋਪੜ ਰਹਿੰਦੇ ਹੋ ਜਾਂ ਰੋਪੜ ਦੇ ਕੋਲ ਕਦੀ ਗਏ ਹੋ ਤਾਂ ਸਤਲੁਜ ਰਿਵਰ ਦੇ ਕੋਲ ਹੀ ਆ ਜਾਂਦੀ ਹੈ ਦੈਟ ਇਜ਼ ਯੋਰ ਕਿਹੜੀ ਆ ਗਈ ਤੁਹਾਡੀ ਇੰਡਸ ਵੈਲੀ ਸਿਵਲਾਈਜੇਸ਼ਨ ਦਾ ਪੁਆਇੰਟ ਉਹ ਰੋਪੜ ਹੁਣ ਉਸ ਟਾਈਮ ਕੀ ਚੱਲਦੇ ਸੀ ਰਾਜੇ ਮਹਾਰਾਜੇ ਸੀਗੇ ਰੋਪੜ ਦੇ ਟਾਈਮ 'ਤੇ ਤਾਂ ਕੋਈ ਰਾਜਾ ਮਹਾਰਾਜਾ 11ਵੀਂ ਸੈਂਚਰੀ ਵਿੱਚ ਸੀਗਾ ਅਤੇ ਉਹਨੇ ਕੀ ਕੀਤਾ ਸੀਗਾ ਰੋਪੜ ਦਾ ਪਹਿਲਾ ਨਾਮ ਸੀਗਾ ਰੂਪਨਗਰ ਉਹਨੇ ਆਪਣੇ ਮੁੰਡੇ ਦੇ ਨਾਮ 'ਤੇ ਜੇ ਮੈਂ ਗੱਲ ਕਰਾਂ ਰਾਜਾ ਤੁਸੀਂ ਰਾਜਾ ਰੋਕੇਸ਼ਰ ਸੀਗਾ ਰਾਜਾ ਰੋਕੇਸ਼ਰ ਨੇ ਕੀ ਕੀਤਾ ਉਹਨੇ ਆਪਣੇ ਮੁੰਡੇ ਦੇ ਨਾਮ 'ਤੇ ਰੂਪ ਸੈਨ ਦੇ ਨਾਮ 'ਤੇ ਰੂਪਨਗਰ ਬਣਾਇਆ ਰੂਪਨਗਰ ਅਤੇ ਜਿਹਨੂੰ ਬਾਅਦ 'ਚ ਆਪਾਂ ਕਹਿੰਦੇ ਹਾਂ ਹੁਣ ਆਪਾਂ ਕੀ ਸੁਣਦੇ ਹਾਂ ਰੋਪੜ ਕਹਿੰਦੇ ਹਾਂ ਉਹਨੂੰ ਆਪਾਂ ਹੈ ਨਾ ਅਤੇ ਇੰਡਸ ਵੈਲੀ ਸਿਵਲਾਈਜੇਸ਼ਨ ਇਨ ਰੂਪਨਗਰ ਪੰਜਾਬ ਪੰਜਾਬ ਦੀ ਕਿੱਥੇ ਆ ਗਈ ਇੰਡਸ ਵੈਲੀ ਸਿਵਲਾਈਜੇਸ਼ਨ ਦੀ ਸਾਈਟ ਕਿਹੜੀ ਆ ਗਈ ਆਪਣੀ ਰੋਪੜ ਆ ਗਿਆ ਆਪਣਾ ਰੋਪੜ ਨਹੀਂ ਭੁੱਲਣਾ ਪੁਰਾਣਾ ਨਾਮ ਨਹੀਂ ਭੁੱਲਣਾ ਕਿਹੜੇ ਨਾ ਰਾਜ ਦੇ ਨਾਮ ਤੋਂ ਪਿਆ ਉਹਨੇ ਆਪਣੇ ਮੁੰਡੇ ਦੇ ਨਾਮ ਰੂਪ ਸੈਨ 'ਚ ਬਣਾਇਆ ਸੀ ਜਿਹੜਾ 11ਵੀਂ ਸੈਂਚਰੀ ਵਿੱਚ ਹੈਗਾ ਸੀਗਾ ਠੀਕ ਹੈ ਹੁਣ ਇਹਦੇ 'ਚ ਦੇਖੋ ਤੁਹਾਨੂੰ ਜੋ ਵੀ ਚੀਜ਼ਾਂ ਨੇ ਆਪਾਂ ਹਾਈਲਾਈਟ ਕਰਕੇ ਪਹਿਲਾਂ ਹੀ ਦੱਸੀਆਂ ਹੋਈਆਂ ਨੇ ਕਿ ਇੰਡਸ ਵੈਲੀ ਸਿਵਲਾਈਜੇਸ਼ਨ ਸਾਈਟਸ ਇਨ ਰੂਪਨਗਰ ਪੰਜਾਬ ਰਾਜਾ ਰੋਕੇਸ਼ਰ ਉਹਨੇ ਆਪਣੇ ਮੁੰਡੇ ਦੇ ਨਾਮ 'ਤੇ ਰੂਪ ਸੈਨ ਆ ਕਿਹੜੇ ਵਾਲੇ ਪਾਸੇ ਕਿਹੜਾ ਏਰੀਆ ਆ ਜਾਂਦਾ ਤੁਹਾਡਾ ਗੱਗਰ ਹਾਕਰਾ ਬੈਡਸ ਆ ਜਾਂਦੇ ਉੱਥੇ ਆਰਕੀਓਲੋਜੀਕਲ ਮਿਊਜ਼ੀਅਮਸ ਆ ਗਏ ਤੁਹਾਡੇ ਗੋਲਡ ਕੋਇਨਸ ਇੰਪਲੀਮੈਂਟਸ ਆ ਸਾਰੀ ਚੀਜ਼ਾਂ ਨੇ ਜਿਹੜੀਆਂ ਉੱਥੇ ਆਪਾਂ ਪਾਈਆਂ ਗਈਆਂ ਸੀਗੀਆਂ ਹੜੱਪਨ ਸਿਵਲਾਈਜੇਸ਼ਨ ਆਰਕੀਓਲੋਜਿਸਟ ਕੀ ਕਰਦੇ ਨੇ ਅਸੀਂ ਦੇਖਦੇ ਹਾਂ ਨਾ ਕਿੱਧਰ ਕਿਹੜੀ ਸਿਵਲਾਈਜੇਸ਼ਨ ਦਾ ਕਿਹੜਾ ਪਾਸਾ ਆਪਾਂ ਨੂੰ ਮਿਲਿਆ ਅਤੇ ਆਪਾਂ ਜਦੋਂ ਕੱਢਦੇ ਆਪਾਂ ਨੂੰ ਚੀਜ਼ਾਂ ਬਹੁਤ ਵਧੀਆ ਵਧੀਆ ਗੋਲਡ ਕੋਇਨਸ ਤੁਸੀਂ ਲਾ ਲਓ ਕਾਪਰ ਬ੍ਰੋਂਜ਼ ਇੰਪਲੀਮੈਂਟਸ ਆ ਸਭ ਕੁਝ ਲੱਭਿਆ ਸੀ ਆਪਾਂ ਨੂੰ ਠੀਕ ਹੈ ਅਤੇ ਫਿਰ ਕੀ ਆ ਗਿਆ ਹਰੀ ਸਿੰਘ ਸੀਗਾ ਉਹਨੇ ਕੀ ਕੀਤਾ ਸੀ ਹਰੀ ਸਿੰਘ ਰਿਆਸ ਉਹਨੇ ਕੰਕਰ ਕੀਤਾ ਸੀਗਾ ਉਹਨੇ ਕੀ ਨਾਮ ਇਹਦਾ ਰੋਪੜ 'ਤੇ ਕਬਜ਼ਾ ਪਾ ਲਿਆ ਸੀਗਾ ਅਤੇ 1763 ਵਿੱਚ ਅਤੇ ਆ ਜੋ ਵੀ ਰੈਡ 'ਚ ਤੁਹਾਨੂੰ ਮੈਂ ਮਾਰਕ ਕੀਤਾ ਸਿਰਫ ਉਹ ਚੀਜ਼ਾਂ ਤੁਹਾਡੇ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ 'ਚ ਬਹੁਤ ਇੰਪੋਰਟੈਂਟ ਹੈ ਹੁਣ ਆਪਾਂ ਚੱਲਦੇ ਹਾਂ ਇੱਕ ਆਹ ਤਾਂ ਸੀਗਾ ਥੋੜ੍ਹਾ ਜਿਹਾ ਇੰਡਸ ਵੈਲੀ ਸਿਵਲਾਈਜੇਸ਼ਨ ਦਾ ਤਾਂ ਤੁਹਾਨੂੰ ਕੰਮ ਦਾ ਹੈਗਾ ਇੰਡਸ ਵੈਲੀ ਸਿਵਲਾਈਜੇਸ਼ਨ ਤੋਂ ਸਿਰਫ ਇੰਨਾ ਯਾਦ ਰੱਖਣਾ ਕਿਹੜੇ ਕਿਹੜੇ ਪੁਆਇੰਟਸ ਨੇ ਕਿੱਧਰ ਕਿੱਧਰ ਹੜੱਪਾ ਕਿੱਧਰ ਹੈ ਮੋਹਨਜੋਦਾਰੋ ਕਿੱਥੇ ਹੈ ਲੋਥਲ ਕਿੱਥੇ ਹੈ ਰਾਖੀਗੜ੍ਹ ਕਿੱਥੇ ਹੈ ਜੇ ਮੈਂ ਕਹਾਂ ਪੰਜਾਬ ਦਾ ਕਿਹੜਾ ਏਰੀਆ ਆਉਂਦਾ ਰੋਪੜ ਦਾ ਪੁਰਾਣਾ ਨਾਮ ਕੀ ਸੀਗਾ ਕਿਹੜੇ ਰਾਜਾ ਦੇ ਨਾਮ ਤੋਂ ਪਿਆ ਹੈ ਫਿਰ ਰੋਪੜ ਨੂੰ ਕਿੰਨੇ ਕੰਕਰ ਕਰ ਲਿਆ ਸੀਗਾ ਕਿੰਨੇ ਉਹਦੇ 'ਤੇ ਕਬਜ਼ਾ ਕਰ ਲਿਆ ਸੀ ਆਹ ਸਾਰੀ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਚੱਲਦੇ ਅਗਲੇ ਪਾਰਟ 'ਤੇ ਉਹਦੇ ਵਿੱਚ ਆ ਜਾਂਦਾ ਤੁਹਾਡਾ ਮੁਹੰਮਦ ਗਜ਼ਨੀ ਤੋਂ ਲੈ ਕੇ ਬਾਬਰ ਤੱਕ ਦਾ ਟਾਈਮ ਹੁਣ ਮੁਹੰਮਦ ਗਜ਼ਨੀ ਦਾ ਸ਼ੁਰੂਆਤ ਕਿੱਥੋਂ ਹੁੰਦੀ ਆ ਈਰਾਜ਼ ਆ ਈਅਰਸ ਬਹੁਤ ਜ਼ਰੂਰੀ ਹੈ ਯਾਦ ਕਰਨੇ 1000 ਤੋਂ 127 ਫਿਰ ਬਾਬਰ ਦਾ ਆ ਗਿਆ 1519 ਪਹਿਲਾਂ ਆਪਾਂ ਗੱਲ ਕਰਦੇ ਹਾਂ ਮੁਹੰਮਦ ਗਜ਼ਨੀ ਦੇ ਬਾਰੇ ਆਪਣੇ ਵੇਖੇ ਬਹੁਤ ਜ਼ਿਆਦਾ ਸ਼ੋਜ਼ ਵੀ ਚੱਲਦੇ ਹੁੰਦੇ ਮੁਹੰਮਦ ਗਜ਼ਨੀ 'ਤੇ ਅਤੇ ਮੁਹੰਮਦ ਗਜ਼ਨੀ ਦਾ ਜੋ ਵੀ ਕਿੰਨੀ ਵਾਰੀ ਉਹਨੇ ਇੰਡੀਆ 'ਤੇ ਅਟੈਕ ਕੀਤਾ ਕਿਹੜਾ ਰਸਤਾ ਬਣਾਇਆ ਸੀ ਉਹਨੇ ਹੁਣ ਤੁਸੀਂ ਦੇਖੋਗੇ ਜਿਹੜਾ ਮੁਹੰਮਦ ਗਜ਼ਨੀ ਸੀਗਾ ਉਹ ਆਉਂਦਾ ਹੈ ਅਫਗਾਨਿਸਤਾਨ ਟਰਕਸ ਆਉਂਦੇ ਸੀਗੇ ਲੀਡਰ ਸੀਗਾ ਉਹਨਾਂ ਟਰਕਸ ਦਾ ਅਤੇ ਅਫਗਾਨਿਸਤਾਨ ਵਾਲੇ ਪਾਸੋਂ ਆਉਂਦਾ ਜੇ ਤੁਸੀਂ ਅਫਗਾਨਿਸਤਾਨ ਵਾਲੇ ਪਾਸੇ ਲਾਓਗੇ ਸਭ ਤੋਂ ਪਹਿਲਾਂ ਕਿੱਥੇ ਆਏਗਾ ਪੰਜਾਬ ਤੋਂ ਹੀ ਐਂਟਰੀ ਹੋਏਗੀ ਨਾ ਉਹਦੀ ਅਤੇ ਉਹਨੇ ਕੀ ਕੀਤਾ ਪਹਿਲਾਂ ਉਹਨੇ 1000 ਵਿੱਚ ਰੂਟ ਨੂੰ ਸਮਝਿਆ ਕਿ ਬਈ ਚੱਲੋ ਆਪਾਂ ਤਾਂ ਕੀ ਕਰਨੀ ਹੈ ਲੁੱਟ ਕਰਨੀ ਹੈ ਅਤੇ ਉਹਨੇ ਪੰਜਾਬ 'ਚ ਲੁੱਟਣਾ ਸ਼ੁਰੂ ਕੀਤਾ ਤੁਸੀਂ ਲਗਾ ਲਓ 1001 ਤੋਂ ਲੈ ਕੇ 1027 ਤੱਕ ਉਹਨੇ 17 ਵਾਰ ਘੱਟੋ ਘੱਟ ਐਂਟਰੀ ਮਾਰ ਕੇ ਲੁੱਟ ਕੀਤੀ ਹੈ ਪਹਿਲੀ ਐਂਟਰੀ ਉਹਦੀ ਕਿੱਥੇ ਹੋਈ ਸੀਗੀ ਪੰਜਾਬ 'ਚ ਉਹਨੇ ਲੁੱਟਣਾ ਸ਼ੁਰੂ ਕੀਤਾ ਐਂਡਿੰਗ ਕਿੱਥੇ ਕੀਤੀ ਸੀ ਉਹਨੇ ਸੋਮਨਾ ਟੈਂਪਲ ਜੇ ਤੁਸੀਂ ਗਏ ਹੋ ਗੁਜਰਾਤ ਵਿੱਚ ਉਹ ਉਹਦੀ ਆਖਰੀ ਸੀਗੀ ਤਾਂ ਉਹਨੇ 17 ਵਾਰ ਇਨਵੇਜ਼ਨਸ ਕੀਤੀਆਂ ਸੀਗੀਆਂ ਸਿਰਫ ਤੁਸੀਂ ਚੀਜ਼ਾਂ ਕੀ ਯਾਦ ਰੱਖਣੀਆਂ ਮੁਹੰਮਦ ਗਜ਼ਨੀ ਦੇ ਟਾਈਮ ਕਿਹੜੇ ਕਿਹੜੇ ਸਾਲਾਂ ਦੇ ਵਿੱਚ 1001 ਤੋਂ ਲੈ ਕੇ 1027 ਤੱਕ ਕੀਤਾ ਸੀਗਾ ਕਿੰਨੀ ਲੁੱਟਮਾਰ ਕੀਤੀ ਸੀ ਉਹਨੇ ਜਿੰਨੇ ਵੀ ਟੈਂਪਲ ਸੀਗੇ ਹਿੰਦੂ ਦੇ ਲਾ ਲਓ ਬੁੱਧੀਜ਼ਮ ਦੇ ਲਾ ਲਓ ਉਹਨੇ ਸਾਰੇ ਡਿਸਟਰੋਏ ਕੀਤੇ ਸੀ ਡਿਸਟਰਕਸ਼ਨ ਕੀਤੀ ਸੀ ਉਹ ਕੀ ਚਾਹੁੰਦੇ ਸੀਗੇ ਓਬਵੀਅਸਲੀ ਗੱਲ ਉਹ ਮੁਸਲਿਮ ਆਪਣਾ ਰੂਲ ਵਧਾਉਣਾ ਚਾਹੁੰਦੇ ਸੀ ਮੋਸਕ ਦਾ ਸੈਟਅਪ ਕਰਦੇ ਸੀ ਉਹਦੇ ਉੱਤੇ ਅਤੇ ਉਹੀ ਚੀਜ਼ਾਂ ਕਰ ਰਹੇ ਸੀ ਉਹ ਜਿੰਨੇ ਵੀ ਆਪਣੇ ਟੈਂਪਲਸ ਨੇ ਬੁੱਧੀਜ਼ਮ ਨੇ ਉਹਨੂੰ ਡਿਸਟਰੋਏ ਕਰ ਰਹੇ ਸੀਗੇ ਠੀਕ ਹੈ ਉਸ ਤੋਂ ਬਾਅਦ ਆ ਜਾਂਦੇ ਆਹ ਤੁਸੀਂ ਆਹੀ ਮੈਪ ਦਾ ਆਹ ਜਿਹੜਾ ਸੀਗਾ ਸਾਰਾ ਸੀਗਾ ਗਜ਼ਨੀ ਇੰਪਾਇਰ ਉਹਦਾ ਆ ਜਾਂਦਾ ਕਿੱਥੇ ਕਿੱਥੇ ਉਹਨੇ ਕਬਜ਼ਾ ਕੀਤਾ ਕਿੱਥੋਂ ਐਂਟਰੀ ਲਾਈ ਆਹ ਸਾਰੀ ਚੀਜ਼ਾਂ ਆ ਗਈਆਂ ਅਤੇ 17 ਨਹੀਂ ਆਪਾਂ ਭੁੱਲਣਾ ਇਹਦੇ ਨਾਮ ਦੇ ਨਾਲ ਠੀਕ ਹੈ ਹੁਣ ਉਹੀ ਚੀਜ਼ਾਂ ਆਪਾਂ ਲਿਖੀਆਂ ਨੇ ਪਹਿਲੀ ਇਨਵੇਜ਼ਨ ਕਿੱਥੇ ਹੋਈ ਸੀਗੀ ਪੰਜਾਬ 'ਚ ਉਹਨੇ ਐਕਸਪੀਡੀਸ਼ਨ ਕੀਤੀ ਸੀ ਸ਼ੁਰੂਆਤ ਕੀਤੀ ਸੀਗੀ ਆਖਰੀ ਕਿੱਥੇ ਹੋਈ ਸੀਗੀ ਸੋਮਨਾ ਟੈਂਪਲ ਗੁਜਰਾਤ ਵਿੱਚ ਕੀਤਾ ਸੀ ਉਹ ਉਹਦਾ ਆਖਰੀ ਸੀਗਾ ਜੋ ਕਿ 1026 ਦੇ ਵਿੱਚ ਉਹਦਾ ਆਖਰੀ ਸੀਗਾ ਹੁਣ ਆ ਜਾਓ ਜਦੋਂ ਵੀ ਕਿਸੇ ਰਾਜੇ ਦੇ ਰੂਲ ਦੀ ਆਪਾਂ ਕਹਿੰਦੇ ਨਾ ਐਂਡ ਹੋ ਗਿਆ ਹੁਣ ਉਹਦੀ ਤਬਾਹੀ ਦਾ ਵੇਲਾ ਆ ਗਿਆ ਜੇ ਉਹਨੇ ਕੋਈ ਡਿਸਟਰਕਸ਼ਨ ਜੇ ਉਹਨੇ ਇੱਕ ਉਹਨਾਂ ਨੇ ਰੱਬ ਦੀ ਮੂਰਤਾਂ ਹੁੰਦੀਆਂ ਨੇ ਆਪਾਂ ਰੱਬ ਨੂੰ ਮੰਨਦੇ ਹਾਂ ਅਤੇ ਹਿੰਦੂਇਜ਼ਮ 'ਚ ਤਾਂ ਉਹੀ ਹੁੰਦੇ ਆ ਡਾਈਟੀ ਹੁੰਦੇ ਨੇ ਉਹਨੇ ਜਾ ਕੇ ਉਸ ਟੈਂਪਲ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਦਾ ਟਰਕਿਕ ਜਿਹੜਾ ਮੁਹੰਮਦ ਸੀਗਾ ਗਜ਼ਨੀ ਉਹਨੇ ਸੋਮਨਾ ਟੈਂਪਲ 'ਚ ਜਾ ਕੇ ਜਯੋਤੀ ਲਿੰਗਰਾ ਉਹਨੇ ਜਯੋਤਿਰ ਲਿੰਗਾ ਦਾ ਜਿਹੜਾ ਇੱਕ ਤੁਸੀਂ ਆਹ ਦੇਖ ਰਹੇ ਹੋ ਮੂਰਤੀ ਦੇਖਦੇ ਪਏ ਹੋ ਉਹਨੇ ਉਹਨੂੰ ਤੋੜਤਾ ਸੀ ਉਹਨੇ ਉਹਨੂੰ ਖਰਾਬ ਕਰਤਾ ਸੀਗਾ ਅਤੇ ਲੋਕਾਂ ਦੇ ਮਨ 'ਚ ਉਦੋਂ ਹੀ ਗੱਲ ਆ ਗਈ ਸੀ ਕਿ ਜਿੰਨੇ ਵੀ ਇਹਨੇ ਇੰਨੀ ਇਹਦੀ ਤਬਾਹੀ ਕੀਤੀ ਹੈ ਨਾ ਇਹਦੀ ਤਬਾਹੀ ਦਾ ਵੇਲਾ ਆ ਗਿਆ ਇਹਦੀ ਖਤਮ ਹੋ ਗਈ ਹੈ ਇਹਦੀ ਜਿੰਨਾ ਵੀ ਰੂਲ ਹੈ ਇਹਦਾ ਐਂਡ ਹੋਣ ਵਾਲਾ ਅਤੇ ਉਹੀ ਹੋਇਆ ਇਹਦਾ ਤਬਾਹੀ ਵਾਲਾ ਖਤਮ ਆ ਗਿਆ ਵੇਲਾ ਆ ਗਿਆ ਅਤੇ ਉਹੀ
ਫਿਰ ਆ ਜਾਓ ਤੁਸੀਂ ਹੁਣ ਇੱਕ ਲੜਾਈ ਦੀ ਗੱਲ ਕਰਦੇ ਹਾਂ, ਲੜਾਈ ਜੰਗ। ਜੰਗ ਦੇ ਬਾਰੇ ਤਾਂ ਸੁਣਨਾ ਆਪਾਂ ਨੂੰ ਬਹੁਤ ਪਸੰਦ ਹੈ, ਹੈ ਨਾ, ਆਪਾਂ ਨੂੰ ਪਤਾ ਹੁੰਦਾ ਹੈ। ਮੁਹੰਮਦ ਗਜ਼ਨੀ ਬਾਰੇ ਹੁਣ ਕੀ ਪੜਿਆ ਆਪਾਂ, 17 ਵਾਰ ਆ ਕੇ ਉਹਨੇ ਅਟੈਕ ਕੀਤਾ ਸੀ, ਪੰਜਾਬ ਤੋਂ ਉਹਨੇ ਸ਼ੁਰੂਆਤ ਕੀਤੀ ਸੀ 1001 ਵਿੱਚ, 1026 ਵਿੱਚ ਉਹਦੀ ਆਖਰੀ ਸੀ ਜੋ ਗੁਜਰਾਤ ਸੋਮਨਾਥ ਟੈਂਪਲ 'ਚ ਸੀਗੀ, ਜਦੋਂ ਉਹਨੇ ਡਾਇਟੀ ਮੂਰਤੀ ਤੋੜੀ ਆਪਣੇ ਰੱਬ ਦੀ, ਅਤੇ ਉਹਦੇ ਵਿੱਚ ਕੀ ਆ ਗਿਆ, ਉਹਦਾ ਖਤਮ ਸੀਗਾ ਉਸ ਤੋਂ ਬਾਅਦ ਇੰਪਾਇਰ। ਇੱਕ ਲੜਾਈ, ਇੱਕ ਜੰਗ ਹੋਈ ਸੀਗੀ ਮਹਾਰਾਜਾ ਜੈਪਾਲ, ਜਦੋਂ ਮੁਹੰਮਦ ਗਜ਼ਨੀ ਆਇਆ ਸੀਗਾ ਉਦੋਂ ਚੱਲਦੀ ਪਈ ਸੀ ਹਿੰਦੂ ਸ਼ਾਹੀ ਡਾਇਨੈਸਟੀ। ਕਿਹੜੀ ਡਾਇਨੈਸਟੀ ਸੀ ਆ, ਦੇਖੋ ਹਿੰਦੂ ਸ਼ਾਹੀ ਡਾਇਨੈਸਟੀ ਉਦੋਂ ਚੱਲਦੀ ਪਈ ਸੀਗੀ। ਹੁਣ ਹਿੰਦੂ ਸ਼ਾਹੀ ਡਾਇਨੈਸਟੀ ਹੈ ਤਾਂ ਓਬਵੀਅਸਲੀ ਉਹਦਾ ਕੋਈ ਰਾਜਾ ਵੀ ਹੋਏਗਾ, ਰਾਜਾ ਕਿਹੜਾ ਸੀਗਾ, ਰਾਜਾ ਜੈਪਾਲ ਸੀਗਾ। ਰਾਜਾ ਜੈਪਾਲ ਸੀਗਾ ਉਹ ਕਿਹੜਾ ਏਰੀਆ ਕਵਰ ਕਰਦਾ, ਤੁਸੀਂ ਆਹ ਦੇਖ ਲਓ, ਸਰਹੰਦ ਤੋਂ ਲੈ ਕੇ ਲਾਮਗੜ੍ਹ, ਸਰਹੰਦ ਤੋਂ ਲੈ ਕੇ ਲਾਮਗੜ੍ਹ ਸੀਗਾ, ਅਤੇ ਉਹਦੀ ਕੈਪੀਟਲ ਕਿਹੜੀ ਆਉਂਦੀ ਸੀ, ਬਠਿੰਡਾ, ਬਾਅਦ 'ਚੋਂ ਸਰਹੰਦ ਬਣ ਗਈ ਸੀ ਉਹਦੀ ਕੈਪੀਟਲ ਹੀ। ਉਹ ਆਹ ਸਾਰਾ ਏਰੀਆ ਸੀਗਾ ਜਿਹੜਾ ਹਿੰਦੂ ਸ਼ਾਹੀ ਡਾਇਨੈਸਟੀ ਵਿੱਚ ਆਉਂਦਾ ਸੀਗਾ। ਇਹਨਾਂ ਦੋਵਾਂ ਦੀ ਜੰਗ ਹੋਈ, ਤੁਸੀਂ ਲਗਾ ਲਓ ਜੈਪਾਲ ਦੀ ਹੋਈ ਅਤੇ ਇੱਥੋਂ ਗਜ਼ਨੀ ਦੀ ਹੋਈ। ਜਿਹੜੇ ਆਪਣੇ ਇੱਧਰ ਵਾਲੇ ਸੀਗੇ ਉਹਨਾਂ ਕੋਲ ਬਹੁਤ ਜ਼ਿਆਦਾ ਸੈਨਾ ਸੀਗੀ, ਸੈਨਾ ਲਗਾ ਲਓ ਤੁਸੀਂ ਕਿੰਨੇ ਸਾਰੇ ਘੋੜੇ, ਤੁਸੀਂ 15,000 ਘੋੜੇ ਸੀਗੇ, ਅਤੇ ਕਿੰਨੇ ਸਾਰੇ ਬੰਦੇ ਜਾ ਰਹੇ ਨੇ, ਬਹੁਤ ਉਹਨਾਂ ਦੇ ਸੋਲਜਰਸ, ਦੇਖੋ 30,000 ਤੋਂ ਜ਼ਿਆਦਾ ਸੋਲਜਰ ਸੀਗੇ, ਘੋੜੇ ਸੀਗੇ, ਹਾਥੀ, ਸਾਰੀ ਸੈਨਾ ਵਾਧੂ ਸਾਰੀ ਤਿਆਰ ਹੋ ਕੇ ਇੱਧਰੋਂ ਲੜਨ ਲਈ ਤਿਆਰ ਸੀਗੀ। ਉੱਧਰੋਂ ਗਜ਼ਨੀ ਸੀਗਾ, ਗਜ਼ਨੀ ਕੋਲ ਸੈਨਾ ਬਹੁਤ ਘੱਟ ਸੀਗੀ ਪਰ ਉਹਦੇ ਕੋਲ ਬਹੁਤ ਤਾਕਤ ਸੀਗੀ, ਉਹ ਲੜਦਾ ਬਹੁਤ ਵਾਰ ਸੀਗਾ। ਕਿੰਨੀ ਵਾਰ ਤਾਂ ਉਹਨੇ ਇਨਵੇਜ਼ਨ ਕਰਤਾ, ਕਿੰਨੀ ਵਾਰ ਉਹਨੇ ਅਟੈਕ ਕਰ। ਜਦੋਂ ਕਿਸੇ ਕੋਲ ਇੱਕ ਤਾਕਤ ਹੁੰਦੀ ਹੈ ਕਿ ਜਦੋਂ ਕਿਸੇ ਨੂੰ ਪ੍ਰੈਕਟਿਸ ਹੋ ਜਾਂਦੀ ਹੈ ਨਾ ਲੜਨ ਦੀ, ਉਹੀ ਗੱਲ ਹੈ, ਜਦੋਂ ਤੁਸੀਂ ਪੜ੍ਹਨ ਦੀ ਪ੍ਰੈਕਟਿਸ ਕਰ ਲਓ ਤੁਹਾਨੂੰ ਕੁਸ਼ਚਨ ਕਰਨੇ ਬਹੁਤ ਸੌਖੇ ਹੋ ਜਾਣਗੇ, ਉਹੀ ਤਰੀਕਾ ਹੈ। ਗਜ਼ਨੀ ਕੋਲ ਪ੍ਰੈਕਟਿਸ ਸੀਗੀ, ਉਹਦੇ ਕੋਲ ਹੌਸਲਾ ਸੀਗਾ, ਉਹਨੇ ਤਾਂ ਵੀ ਕੀ ਕੀਤਾ, ਘੱਟ ਸੈਨਾ ਦੇ ਨਾਲ ਵੀ ਜਿੱਤ ਪਾ ਲਈ। ਕਿਹਦੇ ਤੋਂ ਪਾ ਲਈ ਆਪਣੇ ਆ ਰਾਜਾ ਜੈਪਾਲ ਤੋਂ ਉਹਨੇ ਜਿੱਤ ਪਾ ਲਈ। ਹੁਣ ਰਾਜਾ ਜੈਪਾਲ ਨੂੰ ਕੀ ਹੋਇਆ, ਉਹਨੂੰ ਉਹ ਹਾਰ ਬਰਦਾਸ਼ਤ ਨਹੀਂ ਹੋਈ ਕਿ ਮੈਨੂੰ ਕਿਵੇਂ ਨੇ ਮੇਰੇ ਹੀ ਆ ਕੇ ਦੇਸ਼ ਵਿੱਚ, ਕਿੱਥੇ ਕਿਹੜੀ ਡਾਇਨੈਸਟੀ ਚੱਲ ਰਹੀ ਸੀ, ਹਿੰਦੂ ਸ਼ਾਹ ਡਾਇਨੈਸਟੀ, ਉੱਥੇ ਆ ਕੇ ਮੈਨੂੰ ਹੀ ਹਰਾਤਾ, ਅਤੇ ਓਬਵੀਅਸਲੀ ਗੱਲ ਹੈ ਉਹ ਤੋਂ ਆ ਚੀਜ਼ ਬਰਦਾਸ਼ਤ ਨਹੀਂ ਹੋਈ। ਉਹਨੇ ਕੀ ਕੀਤਾ, ਆਪਣੇ ਆਪ ਨੂੰ ਹੀ ਸਤੀ ਕਰ ਲਿਆ, ਸਤੀ ਮਤਲਬ ਫਿਊਨਰਲ ਪਾਇਰ 'ਤੇ ਆਪ ਹੀ ਪੈ ਗਏ, ਆਪਣੇ ਆਪ ਨੂੰ ਹੀ ਉਹਨੇ ਅੱਗ ਲਾਤੀ, ਮੰਨਿਆ ਜਾਂਦਾ ਸੀ। ਆ ਦੇਖੋ ਹੁਣ ਆਹ ਮੂਰਤੀ, ਤੁਸੀਂ ਆ ਪਿਕਚਰ ਦੇ ਥਰੂ ਸਮਝੋ, ਰਾਜਾ ਜੈਪਾਲ ਨੇ ਆਪਣੇ ਆਪ ਨੂੰ ਹੀ ਅੱਗ ਲਾਈ, ਅਜੋ ਆਉਂਦਾ ਕਿ ਉਹਨੂੰ ਕਹਿੰਦਾ ਕਿ ਰੱਬ ਸਾਨੂੰ ਕੈਚ ਕਰ ਲੈਂਦਾ, ਰੱਬ ਸਾਨੂੰ ਫੜ ਲੈਂਦਾ, ਜੇ ਤੁਸੀਂ ਐਵੇਂ ਦੀ ਚੀਜ਼ਾਂ ਕਰਦੇ ਹੋ ਤੁਸੀਂ ਪਵਿੱਤਰ ਮੰਨੇ ਜਾਂਦੇ ਹੋ, ਪਰ ਇੱਦਾਂ ਦਾ ਕੁਛ ਨਹੀਂ ਹੁੰਦਾ। ਆ ਸਾਰੀ ਮਾਨਤਾ ਨੇ ਹਰ ਬੰਦੇ ਦੀ, ਹਰ ਤੁਸੀਂ ਕਹਿ ਲਓ ਹਿਸਟਰੀ 'ਚ ਕਿੰਨੇ ਸਤੀ ਸਿਸਟਮ ਚੱਲੇ, ਕਿੰਨੇ ਈਵਲਸ ਚੱਲੇ ਨੇ, ਤਾਂ ਮਾਨਤਾ ਹਰ ਬੰਦੇ ਤੋਂ ਬੰਦੇ ਉਹ ਵੈਰੀ ਕਰਦੀ ਰਹਿੰਦੀ ਹੈ। ਤਾਂ ਇਸ ਤਰ੍ਹਾਂ ਰਾਜਾ ਜੈਪਾਲ ਅਤੇ ਤੁਹਾਡੇ ਮੁਹੰਮਦ ਗਜ਼ਨੀ ਦੀ ਲੜਾਈਆਂ ਹੋਈਆਂ। ਮੁਹੰਮਦ ਗਜ਼ਨੀ ਕੋਲ ਸੈਨਾ ਘੱਟ ਸੀਗੀ, ਰਾਜਾ ਜੈਪਾਲ ਕੋਲ ਸੈਨਾ ਬਹੁਤ ਜ਼ਿਆਦਾ ਸੀਗੀ, ਪਰ ਕੌਣ ਜਿੱਤਿਆ ਸੀਗਾ, ਜਾਂ ਆਪਣਾ ਜੈਪਾਲ ਹਾਰ ਗਿਆ ਸੀਗਾ ਅਤੇ ਮੁਹੰਮਦ ਗਜ਼ਨੀ ਨੇ ਜਿੱਤ ਪਾ ਲਈ ਸੀ, ਹਿੰਦੂ ਸ਼ਾਹੀ ਡਾਇਨੈਸਟੀ ਵੀ ਉਹਨੇ ਕਬਜ਼ਾ ਕਰ ਲਿਆ ਉਹਦੇ 'ਤੇ ਵੀ, ਫਿਰ ਉਹਨੇ ਆਪਣੇ ਆਪ ਨੂੰ ਜੰਗ 'ਚ ਕਰ ਲਿਆ। ਹੁਣ ਬਹੁਤ ਛੋਟੀ ਜਿਹੀ ਸਟੋਰੀ ਸੀਗੀ, ਤੁਹਾਨੂੰ ਸਟੋਰੀ ਵਧੀਆ ਲੱਗੀ ਹੋਏਗੀ ਕਿ ਕਿਵੇਂ ਲੜਾਈਆਂ ਹੋਈਆਂ, ਪਹਿਲਾਂ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਕਿਹੜੇ ਕਿਹੜੇ ਪੁਆਇੰਟ ਸੀਗੇ, ਗਜ਼ਨੀ ਨੇ ਕਿੰਨੀ ਵਾਰੀ ਅਟੈਕ ਕੀਤਾ ਸੀਗਾ, ਆਹ ਤਾਂ ਆਪਾਂ ਬਰੀਫ 'ਚ ਪੜਿਆ ਆਪਣੇ ਪਹਿਲੇ ਲੈਕਚਰ ਵਿੱਚ। ਉਸੇ ਤਰ੍ਹਾਂ ਆਪਾਂ ਸੀਰੀਜ਼ ਨੂੰ ਕੰਟੀਨਿਊ ਕਰਾਂਗੇ, ਸਟੋਰੀ ਸੁਣਦੇ ਰਹਾਂਗੇ, ਸਟੋਰੀ ਸੁਣਨ 'ਚ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਮਜ਼ਾ ਵੀ ਬਹੁਤ ਆਉਂਦਾ। ਨੈਕਸਟ ਲੈਕਚਰ 'ਚ ਮਿਲਦੇ ਹਾਂ, ਨੈਕਸਟ ਸਟੋਰੀ ਨੂੰ ਕਵਰ ਕਰਦੇ ਹਾਂ, ਅਤੇ ਸੀ ਯੂ ਸੂਨ, ਟੇਕ ਕੇਅਰ, ਐਂਡ ਚਲੋ ਜੀ ਮਿਲਦੇ ਹਾਂ।